ਹੈਲੋ ਸਟੂਡੈਂਟਸ, ਵੈਲਕਮ ਬੈਕ ਟੂ ਮਾਈ ਚੈਨਲ। ਅੱਜ ਆਪਾਂ ਸਟਾਰਟ ਕਰਾਂਗੇ ਡਿਪਲੋਮਾ ਸਿਵਲ ਇੰਜੀਨੀਅਰਿੰਗ ਦੇ ਕਨਸੈਪਟ ਸੀਮੈਂਟ ਨੂੰ। ਸੋ ਸਟਾਰਟ ਕਰਦੇ ਹਾਂ ਵੀਡੀਓ। Cement, the product manufactured by burning and crushing the powder in intimate and well proportions mixture of calcareous and argillaceous materials called cement. Cement ਕੀ ਹੁੰਦਾ? Mixture of the calcareous ਤੇ argillaceous materials ਦਾ ਜਿਹੜਾ ਕਿ ਆਪਾਂ ਬਰਨ ਕਰਕੇ ਕ੍ਰਸ਼ ਕਰਕੇ ਪਾਊਡਰ ਦੀ ਫਾਰਮ ਵਿੱਚ ਬਾਅਦ ਵਿੱਚ ਬਣਾਉਂਦੇ ਆ, ਉਹ ਕੀ ਹੁੰਦਾ? ਸੀਮੈਂਟ। ਕੁਝ ਪ੍ਰੋਪਰਟੀਆਂ ਜਿਹਨਾਂ ਵਿੱਚੋਂ ਆਪਾਂ ਸੀਮੈਂਟ ਦੀ ਕੁਝ ਪ੍ਰੋਪਰਟੀਜ਼ ਪੜਾਂਗੇ। ਪਹਿਲਾਂ, ਸੀਮੈਂਟ ਇਜ਼ ਦ ਕੀ ਇੰਗਰੀਡੀਐਂਟ ਆਫ ਦ ਵਰਸਟਾਈਲ ਐਂਡ ਮਾਡਰਨ ਕੰਸਟਰਕਸ਼ਨ ਇਨ ਦ ਕੰਟਰੀ। ਜਿਹੜਾ ਕੰਕਰੀਟ ਆਪਾਂ ਤਿਆਰ ਕਰਦੇ ਹਾਂ ਮਾਡਰਨ ਵੇ ਦੇ ਵਿੱਚ, ਸੀਮੈਂਟ ਦਾ ਇੱਕ ਬਹੁਤ ਹੀ ਕੀ ਇੰਗਰੀਡੀਐਂਟ ਆ, ਮਤਲਬ ਮੇਨ ਇੰਗਰੀਡੀਐਂਟ ਆ। ਕੰਕਰੀਟ ਇਜ਼ ਪ੍ਰੀਪੇਅਰਡ ਬਾਈ ਮਿਕਸਿੰਗ ਸੈਂਡ, ਐਗਰੀਗੇਟ, ਸੀਮੈਂਟ along with water in fixed proportion and the strength of ingredient is relative to the cement. ਸੈਂਡ ਕਿਦਾ ਰੇਤਾ ਹੁੰਦਾ, ਐਗਰੀਗੇਟ ਜੋ ਆਪਣੀ ਬਜਰੀ ਕਹਿ ਦਿੰਦੇ ਆ, ਠੀਕ ਹੈ, ਇੱਕ ਸੀਮੈਂਟ ਹੁੰਦਾ ਤੇ ਇੱਕ ਪ੍ਰੋਪਰ ਪ੍ਰੋਪੋਰਸ਼ਨ ਦੇ ਵਿੱਚ ਇਹਨਾਂ ਨੂੰ ਮਿਕਸਅਪ ਕਰਕੇ ਆਪਾਂ ਕੰਕਰੀਟ ਤਿਆਰ ਕਰਦੇ ਆ ਪਾਣੀ ਦੀ ਮਦਦ ਨਾਲ। ਤਾਂ ਸੀਮੈਂਟ ਹੁੰਦਾ ਇਹਦੇ ਵਿੱਚ ਕੀ ਹੋ ਗਿਆ, ਮੇਨ ਕੰਸੈਪਟ ਜਾਂ ਮੇਨ ਇੰਗਰੀਡੀਐਂਟ ਹੁੰਦਾ ਜਿਹਦੇ ਨਾਲ ਕਿ ਸਟਰੈਂਥ ਮਿਲਦੀ ਹੈ ਕੰਕਰੀਟ। ਓਕੇ, ਹੈਂਸ ਵਾਈਲ ਸਟੱਡੀing ਕੰਕਰੀਟ ਇਟਸ ਇੰਪੋਰਟੈਂਟ ਟੂ ਸਟੱਡੀ ਸੀਮੈਂਟ ਐਂਡ ਇਟਸ ਪ੍ਰੋਪਰਟੀਜ਼ ਵੀ ਸਟ੍ਰੇਟ ਫॉरवर्ड। ਮਤਲਬ ਕੀ ਹੈ, ਮਤਲਬ ਕੰਕਰੀਟ ਨੂੰ ਸਟੱਡੀ ਕਰਨ ਤੋਂ ਪਹਿਲਾਂ ਆਪਾਂ ਨੂੰ ਕੀ ਸੀਮੈਂਟ ਨੂੰ ਸਟੱਡੀ ਕਰਨਾ ਪੈਣਾ, ਉਹਦੇ ਪ੍ਰੋਪਰਟੀਜ਼ ਨੂੰ ਬਣਾਉਣਾ ਪੈਣਾ ਤਾਂ ਕਿ ਉਹ ਸਟਾਰਟਿੰਗ ਹੋ ਸਕੇ। ਆਪਾਂ ਕਰਦੇ ਸਟਾਰਟ ਮੈਨੂਫੈਕਚਰਿੰਗ ਐਂਡ ਪ੍ਰੋਸੈਸ ਆਫ ਸੀਮੈਂਟ। ਕਿਵੇਂ ਮੈਨੂਫੈਕਚਰ ਹੁੰਦਾ ਸੀਮੈਂਟ ਤੇ ਕੀ ਪ੍ਰੋਸੈਸ ਹੈ, ਕੀ ਰॉ ਮਟੀਰੀਅਲ। ਮੈਨੂਫੈਕਚਰਿੰਗ ਆਫ ਸੀਮੈਂਟ, the raw materials used for manufacturing of Portland cement are calcareous materials such as limestone, leases materials such as clay. Okay, for calcareous material की वजह से calcium दी properties जिਵੇਂ कि limestone calcium ਦਾ CaCl2 ਤੇ argillaceous material ਜਿਵੇਂ ਕਿ ਟੀਚਿੰਗ ਕੀ ਹੁੰਦੇ ਜਿਵੇਂ ਮਿੱਟੀ ਨੂੰ ਕਿ ਆਪਾਂ ਨੂੰ ਨਾਰਮਲੀ ਪਤਾ। Okay, the process of manufacturing of cement consists of grinding the raw materials, mixing them intimately in a certain proportion and burning them in a kiln at a temperature about 13 degrees to 15 degrees Celsius, 1500 degrees Celsius, and which the material sinters and fuses to form nodular shape clinker. और clinker ਕੀ ਹੁੰਦਾ? clinker clinker ਹੁੰਦੇ ਛੋਟੇ ਛੋਟੇ, ਜਿਵੇਂ ਮੰਨ ਲਓ ਵੀ ਓਵਲ ਸ਼ੇਪ ਦੇ ਵਿੱਚ ਬਣ ਜਾਂਦੇ ਆ, ਰੋਟੀ ਕਹਿ ਲਓ, ਓਵਲ ਸ਼ੇਪ ਦੇ ਵਿੱਚ ਰੋਟੀ ਬਣ ਜਾਂਦੀ। The clinker is cooled and ground on a fine powder with the addition of 2% of gypsum. ਕਲਿੰਕਰ ਜਿਹੜੇ ਬਣ ਜਾਂਦੇ ਆ ਜਦੋਂ ਰੌ ਮਟੀਰੀਅਲ ਆਪਾਂ ਮਿਕਸ ਕਰਕੇ ਉਹਨੂੰ ਕਿਲਨ ਦੇ ਵਿੱਚ ਕਹਿੰਦੇ ਭੱਠੀ ਦੇ ਵਿੱਚ, ਜਾਂ ਜਿਵੇਂ ਭੱਠੇ ਲੱਗੇ ਹੁੰਦੇ ਜਿਵੇਂ ਇੱਟਾਂ ਵਾਲੇ ਭੱਠੇ ਦਾ ਕਿਲਨ ਕਿਹਾ ਜਾਂਦਾ। ਕਿਲਨ ਦੇ ਵਿੱਚ ਉਹਨੂੰ ਰੱਖ ਕੇ ਗਰਮ ਕਰਕੇ 1300 ਤੋਂ 15 ਡਿਗਰੀ ਸੈਲਸੀਅਸ ਤੱਕ ਉਹ ਤੋਂ ਕਲਿੰਕਰ ਫਾਰਮੇਸ਼ਨ ਹੁੰਦੀ ਆ। ਕਲਿੰਕਰ ਅਗਰ ਆਪਾਂ ਖੂਨ ਕਰਦੇ ਆ ਤੇ ਉਹਨੂੰ ਫਾਈਨ ਪਾਊਡਰ ਜਿਪਸਮ ਦੇ ਬਹੁਤ ਬਰੀਕ ਪਾਊਡਰ ਦੇ ਨਾਲ 2-3% ਜਿਪਸਮ ਐਡ ਕਰਦੇ ਆ। ਦਾ ਪ੍ਰੋਡਕਟ ਫਾਊਂਡ ਬਾਈ ਯੂਜ਼ਿੰਗ ਦਾ ਦਿਸ ਇਜ਼ ਕਾਲਡ ਪੋਰਟਲੈਂਡ। ਜਿਹੜਾ ਪ੍ਰੋਡਕਟ ਯੂਜ਼ ਹੁੰਦਾ ਬਣ ਜਾਂਦਾ ਹੈ ਤੋਂ ਬਾਅਦ ਉਹਨੂੰ ਕਹਿੰਦੇ ਆ ਪੋਰਟਲੈਂਡ। ਦੋ ਪ੍ਰੋਸੈਸ ਹੁੰਦੇ ਆ ਸੀਮੈਂਟ ਨੂੰ ਬਣਾਉਣ ਦੀਆਂ, ਵੈਟ ਅਤੇ ਡਰਾਈ ਪ੍ਰੋਸੈਸ। ਓਕੇ, ਤਾਂ ਆਪਾਂ ਸਟਾਰਟ ਕਰਦੇ ਹਾਂ ਡਰਾਈ ਪ੍ਰੋਸੈਸ। ਇਹ ਡਰਾਈ ਪ੍ਰੋਸੈਸ ਦਾ raw materials are crushed to dry and added in the correct proportions into a grinding mill where they are dried and reduced to very fine powder। ਮਤਲਬ ਕੀ ਹੈ ਡਰਾਈ ਪ੍ਰੋਸੈਸ ਦੇ ਵਿੱਚ ਕੀ ਹੈ, ਜਿਹੜੇ ਮਟੀਰੀਅਲਸ ਨੂੰ ਕ੍ਰਸ਼ ਕਰਕੇ ਡਰਾਈ ਫਾਰਮ ਦੇ ਵਿੱਚ ਹੀ ਉਹਨੂੰ ਪ੍ਰੋਪਰ ਪ੍ਰੋਪੋਰਸ਼ਨ ਦੇ ਵਿੱਚ ਕਰਕੇ ਤੇ ਉਹਦਾ ਫਾਈਨ ਪਾਊਡਰ ਬਣਾ ਲੈਂਦੇ ਆ। ਦਾ ਡਰਾਈ ਪਾਊਡਰ ਕਾਲਡ raw meal। ਡਰਾਈ ਪਾਊਡਰ ਨੂੰ ਪਾਈ ਜਾਂਦੇ ਆ raw meal। ਇਸ ਦੈਨ ਫਰਦਰ ਬਲੈਂਡਡ ਐਂਡ ਕਰੈਕਟਡ ਫॉर ਇਟਸ ਰਾਈਟ ਕੰਪੋਜੀਸ਼ਨ ਐਂਡ ਮਿਕਸਡ ਬਾਈ ਮੀਨਸ ਆਫ ਕੰਪਰੈਸਡ ਏਅਰ। ਉਹਨੂੰ ਫਿਰ ਬਲੈਂਡਿੰਗ ਕੀਤਾ ਜਾਂਦਾ ਹੈ ਤੇ ਉਹਦੇ ਵਿੱਚ ਕੰਪਰੈਸਡ ਏਅਰ ਦੇ ਵਿੱਚ ਉਹਨੂੰ ਮਿਕਸ ਕੀਤਾ ਜਾਂਦਾ ਤਾਂ ਕਿ ਜੋ ਵੀ ਵਾਟਰ ਵੇਪਰਸ ਹੋਣਗੇ ਜਾਂ ਜੋ ਵੀ ਚੀਜ਼ਾਂ ਹੋਣਗੀਆਂ ਉਹ ਚੀਜ਼ਾਂ ਨਿਕਲ ਜਾਣਗੀਆਂ। The aggregated powder tends to behave almost like liquid and in 1 hour of adhesion and uniform mixture is obtained। ਜਿਹੜਾ ਆਰਕਿਨ ਜਿਹੜਾ ਕੰਪਰੈਸਡ ਏਅਰ ਦੇ ਵਿੱਚ ਰਹਿੰਦੇ ਨੇ ਲਿਕੁਇਡ ਦੀ ਤਰ੍ਹਾਂ ਪੇਜ ਕਰਦਾ ਤੇ ਉਹਦੇ ਬਾਅਦ ਜਦੋਂ ਬਾਹਰ ਕਰਦੇ ਤਾਂ ਯੂਨੀਫਾਰਮ ਮਿਕਸਚਰ ਆਪਾਂ ਨੂੰ ਮਿਲ ਜਾਂਦਾ। The blended meal is further sieved and fed into a rotating disc ran oven। ਪਰ ਜਿਹੜਾ ਮਿਕਸਚਰ ਬਣਦਾ ਬਲੈਂਡਡ ਮਿਕਸਚਰ ਬਣਦਾ ਇਹਨੂੰ ਭਾਵੇਂ ਸੀਮ ਕਰਦੇ ਛਾਣਦੇ ਆ, ਸੀਮ ਕਰਨਾ ਕਿ ਛਾੜਨਾ, ਛਾੜ ਕੇ ਫਿਰ ਇਹਨੂੰ ਫਿਰ ਕੀ ਆ ਰੋਟੇਟਿੰਗ ਡਿਸਕ ਦੇ ਉੱਪਰ ਰੱਖਿਆ ਜਾਂਦਾ ਜਿਹਨੂੰ ਕੀ ਆ ਪਾਏ ਜਾਂਦੇ ਕਹਿੰਦੇ ਆਪਾਂ ਗ੍ਰੈਨੂਲੇਟ। The quantity of water approximately 12% is added to make pellets of liquid meal। ਮਤਲਬ ਕਿ 12% ਆਪਾਂ ਉਹਦੇ ਵਿੱਚ ਪਾਣੀ ਪਾਉਂਦੇ ਜਾਈਏ ਉਹਦੇ ਪੈਲੇਟਸ ਬਣ ਜਾਣਗੇ ਜੋ ਮੀਲ ਤਿਆਰ ਹੋਣਗੇ। This is done in a permit airflow or seal for heat and temperature reactions and
ਕਨਵਰਜਨ ਆਫ ਸੇਮ ਇਨਟੂ ਕਲਿੰਕਰ। ਫਿਰ ਇਹਨੂੰ ਕੀ ਹੈ ਪ੍ਰੋਪਰ ਏਅਰ ਫਲੋ ਦੇ ਵਿੱਚ ਰੱਖਿਆ ਜਾਂਦਾ ਕਿ ਜੋ ਹੀਟ ਪ੍ਰੋਡਿਊਸ ਹੋਵੇ, ਜੋ ਰਿਐਕਸ਼ਨਸ ਹੋਵੇ ਈਜ਼ਲੀ ਹੋ ਜਾਣ ਏਅਰ ਦੀ ਮਦਦ ਦੇ ਨਾਲ, ਤੇ ਉੱਥੋਂ ਦੇ ਕਲਿੰਕਰ ਫਾਰਮ ਹੋ ਜਾਂਦੇ ਹੋ ਤੇ ਫਿਰ ਅੱਗੇ ਫਿਰ ਗ੍ਰਾਈਂਡ ਕਰਕੇ ਆਪਾਂ सीमेंट तैयार है। नेक्स्ट किया वेट प्रोसेस। वेट प्रोसेस की होती है? इन द वेट प्रोसेस द लाइमस्टोन ब्रॉट फ्रॉम द क्वेरीज ऑफ दिस फर्स्ट क्वेश्चन टू स्मॉलर फ्रेगमेंट्स। क्वेरीज की होती है जी खाना खाना तो लाइमस्टोन लेके आते हैं खजाना तो उन्हें की है स्मॉलर फ्रेगमेंट्स के क्रश कर लेते हैं। देन इट इज टेकन टू बाल और ट्यूब मिल वेयर इट मिक्स विद क्ले और शेल एज केस में ग्राउंड ऑफ फाइन कंसिस्टेंसी ऑफ स्लरी विद एडिशन ऑफ वाटर। ਬਾਅਦ ਵਿੱਚ ਚਲੋ ਕੀ ਹੈ ਬਾਲ ਮਿਲ ਜਾਂ ਟਿਊਬ ਮਿਲ ਦੇ ਵਿੱਚ ਕਲੀਨ ਨਾਲ ਮਿਕਸ ਕਰ ਦਿੱਤਾ ਜਾਂਦਾ, ਉਹਦੇ ਵਿੱਚ ਪਾਣੀ ਪਾ ਜਾਂਦਾ ਤਾਂ ਕਿ ਇੱਕ ਸਲਰੀ ਜੀ ਬਣ ਜਾਵੇ, ਕਿ ਉਹ ਘੋਲ ਜਿਹਾ ਬਣ ਜਾਵੇ ਪੜਨੀ ਤੋਂ ਬਾਅਦ। ਉਹ ਸੂਰਜ ਪਰ the slurry is liquid of creamy consistency with water content about 30 to 15%। ठीक है, slurry ਕੀ ਹੁੰਦੀ ਹੈ ਲਿਕੁਇਡ ਹੁੰਦਾ ਹੈ, ਇੱਕ ਜਿਹਦੇ ਵਿੱਚ ਕੀ ਵਾਟਰ ਕੰਟੈਂਟ ਹੁੰਦਾ 30 to 50%। okay, where in particles crushed to the fineness of it is standard seam number 9 or handed suspension। ਜਿਹੜਾ ਵੀ ਇਹ ਚੀਜ਼ ਤਿਆਰ ਹੁੰਦੀ ਹੈ ਇਹਨਾਂ ਨੂੰ ਸੀਰੀਜ਼ ਨੰਬਰ 9 ਦੇ ਵਿੱਚੋਂ ਕੱਢਿਆ ਜਾਂਦਾ ਤਾਂ ਕਿ ਜੋ ਇੰਪਿਊਰਿਟੀਜ਼ ਹੋਣਗੀਆਂ ਕਲੀਅਰ ਹੋ ਜਾਣ ਤੇ ਵਾਟ ਸਲਰੀ ਉਹ ਥੱਲੇ ਨਿਕਲ ਆਵੇ, ਪਿਓਰ ਸਲਰੀ ਜਿਹੜੀ ਫਿਲਟਰਡ ਸਲਰੀ ਹੁੰਦੀ। The slurry is pumped to slurry tanks to or bases where it is kept in the agitated condition by means of rotating arms with chains or blowing compressed air from the bottom of the to prevent the settling of limestone and clay particles। ਉਹਨਾਂ ਬਾਰੇ ਕੀ ਸਾਰੇ ਟੈਕਸ ਦੇ ਵਿੱਚ ਪਾਇਆ ਜਾਂਦਾ ਜਿਹਦੇ ਕਿ ਰੋਟੇਟਿੰਗ ਆਰਮਸ ਹੁੰਦੀਆਂ ਤੇ ਚੇਨਸ ਹੁੰਦੀ ਹੈ ਜਿਹਦੇ ਵਿੱਚ ਕੰਪਰੈਸਡ ਏਅਰ ਪਾਸ ਹੁੰਦੇ ਥੱਲੇ ਤੇ ਕਾਗਜ਼ ਜਿਹੜੀ ਹੈ ਉਹਦੇ ਵਿੱਚ ਲਾਈਮਸਟੋਨ ਤੇ ਕਲੇ ਪਾਰਟੀਕਲ ਦਾ ਥੱਲੇ ਨਾਲ ਬੈਠਣ, ਥੱਲੇ ਨਾਲ ਲੱਗਣ, ਬਾਟਮ ਦੇ ਨਾਲ ਉਹ ਘੁੰਮਦੇ ਰਹਿਣ ਹਵਾ ਦੇ ਵਿੱਚ ਰਹਿਣ। ਠੀਕ ਹੈ, the composition of slurry is tested to give the required chemical composition and corrected periodically in the tube mill and also in slurry tank by blending slurry from different stones। ਤੇ ਉਹਦੇ ਬਾਅਦ ਕੀ ਹੈ ਸਾਰਿਆਂ ਨੂੰ ਤੇ ਰਿਕੁਆਇਰਡ ਕੈਮੀਕਲ ਕੰਪੋਜੀਸ਼ਨ ਦੇ ਨਾਲ ਪਾ ਦਿੱਤਾ ਜਾਂਦਾ ਕਿ ਜਿਹਦੇ ਵਿੱਚ ਕੀ ਸਲਰੀ ਟੈਂਕ ਨੂੰ ਕਿਤਨਾ ਬਲੈਂਡ ਕਰਕੇ ਉਹਨਾਂ ਨੂੰ ਫਿਰ ਡਿਫਰੈਂਟ ਟੈਂਕਸ ਦੇ ਵਿੱਚ ਪਾ ਦਿੱਤਾ ਹੁੰਦਾ। ਫਾਈਨਲੀ ਦਾ ਕਰੈਕਟਡ ਸਲਰੀ ਇਜ਼ ਸਟੋਰਡ ਇਨ ਦਾ ਫਾਈਨਲ ਸਟੋਰਿੰਗ ਟੈਂਕ ਐਂਡ ਕੈਪਟ ਇਨ ਦਾ ਹੋਮੋਜੀਨੀਅਸ ਕੰਡੀਸ਼ਨ ਬਾਈ ਐਜੀਟੇਸ਼ਨ ਆਫ ਸਲਰੀ। ਠੀਕ ਹੈ, ਜਿੰਨੇ ਪਰ ਬਾਅਦ ਜੋ ਐਂਡ ਵਿੱਚ ਫਾਈਨਲ ਸਲਰੀ ਆਪਾਂ ਨੂੰ ਮਿਲਦੀ ਆ ਜੋ ਵੀ ਆਪਾਂ ਚਾਹੀਦੀ ਆ ਉਹ ਫਿਰ ਫਾਈਨਲ ਸਟੋਰਿੰਗ ਟੈਂਕ ਦੇ ਵਿੱਚ ਪਾ ਦਿੱਤਾ ਜਾਂਦਾ ਤੇ ਉਹਨਾਂ ਦੀ ਹੋਮੋਜੀਨੀਅਸ ਕੰਡੀਸ਼ਨ ਦੇ ਵਿੱਚ ਰੱਖਿਆ ਜਾਂਦਾ ਤਾਂ ਕਿ ਉਹ ਜਿਹੜੀ ਸਲਰੀ ਆ ਉਹ ਥੱਲੇ ਨਾ ਬਰਕੇ ਉਹਨਾਂ ਦੀ ਸਮਝਦੇ ਹੋ ਕਿ ਤਾਂ ਪਹਿਲੇ ਜੀ ਦੀ ਮਿਸ਼ੋ। The fatter slurry is sprayed on the upper end of the rotatory kiln against heavy hanging chains. The rotatory kiln is a important component of cement factory. It is a thick steel cylinder of diameter anything from 3 meter to 8 meter, lined with the refractory materials. Model of the roller mill is capable of producing about 4 axes at specific speeds। और अगर ਵਿੱਚ ਕੀ ਆ ਉਹਨਾਂ ਪਰ ਕਿਲਨ ਦੇ ਵਿੱਚ ਪਾ ਦਿੰਦੇ ਆ ਉਹਦੇ ਪਰ ਸਪਰੇਅ ਕਰ ਦਿੰਦੇ ਕਿਲਨ ਦੇ ਵਿੱਚ ਸਲਰੀ। ਠੀਕ ਹੈ, ਲੇਕਿਨ ਉਹਦਾ ਇੱਕ ਸਟੀਲ ਦਾ ਸਿਲੰਡਰ ਹੁੰਦਾ ਸੀ ਕਿਲਨ ਜਿਹੜਾ ਹੁੰਦਾ ਰੋਟੇਟਰੀ ਕਿਲਨ ਹੁੰਦਾ ਤੇ 3 to 8 ਮੀਟਰ ਥਿਕ ਹੁੰਦਾ, ਮੋਟਾ ਹੁੰਦਾ ਤੇ ਇਹਨੂੰ ਲਾਈਨ ਕੀਤਾ ਜਾਂਦਾ ਹੈ ਰਿਫਰੈਕਟਰੀ ਮਟੀਰੀਅਲ। ਰਿਫਰੈਕਟਰੀ ਮਟੀਰੀਅਲਸ ਮੀਨਸ ਇੱਟਾਂ ਹੁੰਦੀਆਂ ਇਹ ਜਲੀਆਂ ਹੋਈਆਂ ਇੱਟਾਂ ਕਹਿ ਜਾਵੀਆਂ ਉਹ ਉਹਦੇ ਵਿੱਚ ਲੱਗੀਆਂ ਹੁੰਦੀਆਂ, ਉਹਦੇ ਵਿੱਚ ਇੱਕ ਮਾਰਕੀਟ ਰੋਡ ਇੱਕ ਵੇਰੀਅਸ ਜਿਸ ਉਹਨੂੰ ਹੈਲਪ ਕਰਦਾ ਘੁੰਮਣ ਦੇ ਵਿੱਚ। ਤੇ ਇਹ ਜਿਹੜੀ ਸਪੀਡ ਹੁੰਦੀ ਸਪੈਸੀਫਿਕ ਸਪੀਡ ਰੱਖੀ ਹੁੰਦੀ ਜਾਂ 10 ਜਾਂ 20% ਇੰਗਲ ਘੁੰਮਣ ਦੇ ਵਿੱਚ ਘੁੰਮ ਕੇ ਉਹਨੂੰ ਸਿਖਾਉਂਦਾ ਵਾ। The length of the rotatory kiln may be vary from 30 to 200 meter, length ਜਿਹੜੀ 30 meter to 200 meter ਤੱਕ vary ਕਰਦੀ ਹੈ। The slurry on the beach spreads against the hot surface of flexible chili, loses the moisture and becomes flakes। ਜਿਹੜੀ slurry ਕੀ ਆ ਉਹ ਕੀ ਆ ਉਹਨਾਂ ਜਦੋਂ ਸਪਰੇਅ ਹੁੰਦੀ ਉਹ ਤੋਂ ਬਾਅਦ ਜਦੋਂ ਗਰਮ ਹੋਈ ਜਾਂਦੇ ਉਹ ਮੋਇਸਚਰ ਖਤਮ ਹੋ ਜਾਂਦਾ ਤੇ ਉਹ ਫਲੇਕਸ ਦੇ ਫਾਰਮ ਦੇ ਵਿੱਚ ਆਉਂਦੇ। ਜਦੋਂ ਫਲੇਕਸ ਨੂੰ ਪੀਲ ਕਰ ਲਿੱਤਾ ਜਾਂਦਾ ਤੇ ਪੀਲ ਹੋ ਕੇ ਉਹ ਫਰੋਗ ਦੇ ਉੱਪਰ ਗਿਰ ਜਾਂਦੀ ਹੈ ਉਹਦੇ ਵਿੱਚ। ਤੇ ਰੋਟੇਟਰੀ ਕਿਲਨ on the rotatory kiln causes flames to move from upper end to toward the lower end of the kiln, subjecting itself to higher and higher temperature। ਉਹ ਜਦੋਂ ਗਿਰ ਜਾਂਦੇ ਫਲੇਕਸ ਉਹ ਕਿਲਨ ਦੇ ਸ਼ੁਰੂ ਤੋਂ ਜਾਂਦਾ ਕਿਲਨ ਦਾ ਤੇ ਕੀ ਉਹ upper end or lower end ਦੇ ਵਿੱਚ ਜਾਂਦੇ ਰਹਿੰਦੇ ਆ। The kiln is fired from lower end. The fuel is either powder, coal, oil, or natural gas. By the time material rolls down the lower end of the rotatory kiln and dry material undergoes a series of temperature finally in the hottest part of the kiln, where temperature is the order of 1500 degrees Celsius. About 20 to 30% of the materials are get fused. Lime, silica, aluminium get recombined and fused mass turns into nodular form of such forms the 20 sections known as click। ਠੀਕ ਹੈ, ਹੁਣ ਕੀ ਹੈ ਜਿਹੜਾ ਲੋਅਰ ਐਂਡ ਹੁੰਦਾ ਉਹਦੇ ਵਿੱਚ ਆਪਾਂ ਨੂੰ ਗਰਮ ਕਰਦੇ ਆ ਉਹ ਖੋਲ ਦੀ ਨਾਲ ਜਲਾ ਕੇ ਜਾਂ ਨੈਚੁਰਲ ਗੈਸ ਨਾਲ
ਉਹਦੇ ਬਾਅਦ ਕੀ ਹੈ ਜਿਹੜਾ ਵੀ ਟੈਂਪਰੇਚਰ ਉਹਦਾ 1500 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ, ਕਿਉਂਕਿ ਇਹਦੇ ਵਿੱਚ 20-30% ਆਫ ਜਿਹੜਾ ਬਿੱਲ ਆ ਉਹ ਭਾਫ ਵਾਲੀ ਪ੍ਰੋਡਕਟ ਹੁੰਦਾ ਹੈ। ਉਹ ਜਿਹੜਾ ਉਹ ਰਹਿ ਜਾਂਦਾ ਉਹ ਕੀ ਹੈ ਕੰਬਾਈਨ ਹੋ ਜਾਂਦੇ ਆ। ਕੰਬਾਈਨ ਹੋਣ ਤੋਂ ਬਾਅਦ ਕੀ ਆ ਉਹ 3 mm ਤੋਂ 20 mm ਸਾਈਜ਼ ਦੇ ਨੋਡਲਸ ਫਾਰਮ ਕਰਦੇ ਨੇ, ਉਹ ਕਲਿੰਕਰ ਕਹਿੰਦੇ ਆ। The clinker drops into our rotary cooler where it is poured in the control condition. ਪਰ ਕੋਈ ਜਾਨੋ ਕਿ rotary cooler ਉਹਦੇ ਵਿੱਚ ਭੇਜ ਦਿੰਦੇ ਆ, ਉੱਥੇ ਜੋ ਕੰਡੀਸ਼ਨਸ ਹੁੰਦੇ ਨੇ ਉਹ ਚੀਜ਼ ਚਾਹੀਦੀ ਨੇ ਕੋਲ ਕਲਿੰਕਰਸ ਨੂੰ ਠੰਡਾ ਕਰਨ ਵਾਸਤੇ, ਉਸ ਟੈਂਪਰੇਚਰ ਤੋਂ ਠੰਡਾ ਕੀਤਾ ਜਾਂਦਾ ਫੋਰਿੰਗ। The clinker is cold clinkers then ground in a ball with additional 2-3% of chips in order to prevent flash setting of the sun. ਫਿਰ ਉਹਦਾ ਕੀ ਜਿਹੜੇ ਬਾਲ ਮਿਲ ਦੇ ਵਿੱਚ ਲੈ ਜਾਂਦੇ, ਬਾਲ ਮਿਲ ਜਿਵੇਂ ਕਹਿ ਲਓ ਇੱਕ ਮਿਕਸਚਰ ਮਿਲ ਹੁੰਦੀ ਜਿਹਦੇ ਵਿੱਚ ਕੀ ਮਿਕਸਚਰ ਪਾਇਆ ਉਹਦਾ ਜਿਪਸਮ ਦਾ, ਤੇ ਉਹਨੂੰ ਕੀ ਉਹਦੇ ਵਿੱਚ ਐਡ ਕਰ ਦਿੰਦੇ ਆ। ਜਿਪਸਮ ਕਾਹਤੇ ਐਡ ਕਰਦੇ ਆ ਕਿਉਂਕਿ ਜਿਹੜਾ ਸੀਮੈਂਟ ਆ ਉਹ ਛੇਤੀ ਕੀ ਆ ਉਹ ਸੈੱਟ ਨਾ ਹੁੰਦੇ। ਜਿਪਸਮ ਕੀ ਹੈ ਪ੍ਰੀਵੈਂਟ ਕਰਦਾ ਉਹਨੂੰ ਸੈੱਟ ਹੋਣ। ਇਹ ਬਾਲ ਮਿਲ ਕੰਸਿਸਟ ਆਫ ਸੈਪਰੇਟ ਕੰਪੋਨੈਂਟਸ ਚਾਰਜਡ ਵਿਦ progressive small handed steel balls. Each particle thrust to the required finance and separated by threads of air at the equal solar cylinders, where the cement is bound to feed into barrels for pulse supply to threads at the large. ਜਿਹੜਾ ਬਾਲ ਦੇ ਵਿੱਚ ਕੀ ਹੁੰਦੇ ਬਾਲਸ ਹੁੰਦੇ ਨੇ ਜਿਹੜੇ ਸਟੀਲ ਦੀਆਂ, ਜਿਹੜੇ ਕਿ ਉਹਨੂੰ ਫਰਸ਼ ਕਰ ਦਿੰਦੇ ਰਿਲੀਕਟਰਸ ਨੂੰ, ਤੇ ਜਿਪਸਮ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਨੇ। ਉਹ ਤੋਂ ਬਾਅਦ ਉਹਨਾਂ ਨੂੰ ਕੀ ਸੈਪਰੇਟ ਕਰਕੇ ਉਦੋਂ ਸਟੋਰੇਜ ਸਾਈਲੋਸ ਵਿੱਚ ਜਾਂਦੇ ਆ, ਠੀਕ ਹੈ। ਉਹਦੇ ਬਾਅਦ ਜਿਹੜੀ ਕਿ ਉਹਨੂੰ ਬੈਗ ਦੇ ਵਿੱਚ ਪਾ ਦਿੰਦੇ ਤੇ ਉਦੋਂ ਕੀ ਸਪਲਾਈ ਜਾ ਜਾਂਦਾ ਹੈ। ਤੇ ਆਪ ਫਲੋ ਚਾਰਟ ਦਿੰਦਾ ਹੋਇਆ, ਫਲੋ ਚਾਰਟ ਦਿੱਤਾ ਹੋਇਆ ਕਿਵੇਂ ਕੀ ਸਮੈਟ ਹਮ ਗਿਆ ਲੈ ਦੇ ਵਾਟਰ ਨਾਲ ਵਾਸ਼ ਬਹੁਤ ਜ਼ਿਆਦਾ ਸਟੋਰੇਜ ਲੈਸਨ ਨਹੀਂ ਜਾਂਦਾ, ਵੈਕਟ ਕਰਦੇ ਉਹਨੂੰ, ਫਿਰ ਰੀਡਿੰਗ ਹੁੰਦੀ ਹੈ, ਸਟੋਰੇਜ ਕਰਦੇ ਆ ਸਲਲੀ ਨਹੀਂ ਰੋਟੇਟਰੀ ਕਲਰ ਦੇ ਜਾਂਦਾ ਫਿਰ ਕਲਿੱਕ ਕਨਫਰਮੇਸ਼ਨ ਹੁੰਦੀ ਹੈ, ਪਰ ਮੋਰਗਨ ਸੀ ਜਾਂਦਾ ਕਿ ਸਾਇਲੈਂਸ ਜ਼ਿਆਦਾ ਦਾ ਪਿਆ ਦੇ ਵਿੱਚ ਪੈਕੇਜਿੰਗ ਹੋ ਜਾਂਦੀ ਆ ਸਮੈਟ ਜੀ। ਇਹ ਆ ਬੈਟਰ ਸਸਤਾ ਫਲੋ ਚਾਰਟ। ਅਗਰ ਤੁਸੀਂ ਇਸ ਲੈਕਚਰ ਦਾ ਰਿਲੇਟਡ ਹੋਰ ਵੀ ਵੀਡੀਓ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਵੈਬਸਾਈਟ 'ਤੇ ਜਾ ਕੇ ਸਾਡੇ ਕੋਰਸਿਸ ਦੇ ਲਿੰਕ ਨੂੰ ਐਕਸੈਸ ਕਰ ਸਕਦੇ ਹੋ। ਉੱਥੇ ਹਰੇਕ ਸਬਜੈਕਟ ਨਾਲ ਰਿਲੇਟਡ ਕੋਰਸਿਸ ਅਵੇਲੇਬਲ ਹੈਗੇ ਨੇ, ਤੁਸੀਂ ਜ਼ਰੂਰ ਚੈੱਕ ਆਊਟ ਕਰਿਓ। ਅਗਰ ਵੈਬਸਾਈਟ ਐਕਸੈਸ ਕਰਨ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਪਲੇ ਸਟੋਰ 'ਤੇ ਜਾ ਕੇ ਸਾਡੀ ਐਪ ਵੀ ਡਾਊਨਲੋਡ ਕਰ ਸਕਦੇ ਹੋ। ਸਾਡੀ ਅਫੀਸ਼ੀਅਲ ਐਪ ਦੇ ਉੱਪਰ ਤੁਹਾਨੂੰ ਇੱਕ ਤਰ੍ਹਾਂ ਦਾ ਕੋਰਸ ਦਾ ਈਜ਼ਲੀ ਐਕਸੈਸ ਮਿਲ ਜਾਵੇਗਾ, ਜਿਹਨੂੰ ਤੁਸੀਂ ਆਪਣੇ ਮੋਬਾਈਲ ਤੋਂ ਕਦੇ ਇਸ ਟਾਈਮ ਕੋਈ ਵੀ ਲੈਕਚਰ ਸਟੱਡੀ ਕਰ ਸਕਦੇ ਹੋ। ਤੁਸੀਂ ਕਿਤੇ ਵੀ ਜਗ੍ਹਾ 'ਤੇ ਅਵੇਲੇਬਲ ਤੁਸੀਂ ਉਸ ਲੈਕਚਰ ਨੂੰ ਐਕਸੈਸ ਕਰ ਸਕਦੇ ਹੋ। ਅਤੇ ਸਾਡੇ ਹੋਰ ਵੀ ਜੋ ਸਰਵਿਸਿਜ਼ ਨੇ ਤੁਸੀਂ ਉਹ ਵੈਬਸਾਈਟ 'ਤੇ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਅਤੇ ਜਾਂਦੇ ਵੀਡੀਓ ਨੂੰ ਲਾਈਕ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਅਤੇ ਦੇਖਣਾ ਤਾਂ ਭੁੱਲਿਓ ਨੋਟਿਕ ਨਹੀਂ, ਤਾਂ ਜੋ ਅਗਲੀਆਂ ਵੀਡੀਓਜ਼ ਅਸੀਂ ਤੁਹਾਡੇ ਵਾਸਤੇ ਹੋਰ ਲੈ ਕੇ ਆਉਂਦੇ ਰਹੀਏ। ਮਿਲਦੇ ਨੈਕਸਟ ਵੀਡੀਓ ਦੇ ਵਿੱਚ।